ਮਿੱਟੀ ਦਾ ਕੀ ਹਾਲ ਬਣਿਆ ਪਿਆ, ਇੰਨੀ ਮਿੱਟੀ ਇਹਦੇ ਵਿੱਚ। ਪੂਰਾ ਬੰਦ ਹੀ ਹੈ ਫਿਲਟਰ ਫੁਲਟਰ। ਹੁਣ ਲਓ ਜੀ, ਕਰਤੀ ਗੱਡੀ ਤਿਆਰ। ਜਿਹਦਾ ਏਰੀਅਰ ਵਾਲ ਖੋਲਿਆ ਸੀ, ਏਰੀਅਰ ਵਾਲ ਖੋਲਿਆ, ਜਿਹਦਾ ਮੈਨੀਬੋਰਡ ਖੋਲਿਆ, ਮਿੱਟੀ ਬਹੁਤ ਜ਼ਿਆਦਾ ਸੀ ਇਹਦੇ ਵਿੱਚ। ਮਿੱਟੀ ਜ਼ਿਆਦਾ ਹੋਣ ਦੇ ਕਾਰਨ ਫਿਰ ਹੈੱਡ ਦੇ ਵਾਲ ਜਿਹੜੇ ਵੱਡੇ ਗਏ, ਫਿਰ ਹੈੱਡ ਪੱਟ ਕੇ ਤਾਂ ਕਰਤੀ ਓਕੇ ਰਿਪੋਰਟ, ਕਰਤੀ ਪੂਰੀ ਸਾਈਲੈਂਟ, ਕਰਤੀਆਂ ਓਕੇ ਰਿਪੋਰਟਾਂ।